सो प्यारे विद्यार्थियों, अज साडे नाल सरदार शमशेर सिंह जी नूरपुरी जुड़े हुए ने। नूरपुरी जी, मैं तुहानू ये दस देना चाहुंना कि ये जिहड़ा साडा प्रोग्राम आ, प्रोग्राम जी और स्किल एनहांसमेंट, जी इहदे च जिहड़े साडे प्यूपल टीचर्स ने, सेमेस्टर फोर्थ दे प्यूपल टीचर्स बीएड कर रहे ने, इन्हां जी ने रिसेंटली हुण स्कूलां दे विच जाना। मोस्ट जी प्रोबेबली ये असीं मन के चल रहे 1 अप्रैल तो स्कूलों के जाएंगे, और जी उत्थे जाके इन्हां ने अलग अलग किस्म के लैसन प्लैन जिहड़े आ बनाउणे ने विद्यार्थियों को पढ़ाउणा। ते ये हुण मतलब ये मन के चलिए भी टीचर बन जा रहे ने, ते असीं जी इन्हां नूं मतलब पुराने विद्यार्थियों की जिहड़े साडे अपने कॉलेज के अलूमनी एसोसीएशन आ उन्हां दी सहायता दे नाल जिहड़े इन्हां दी स्किल्स नूं होर एनहांस कर रहे हैं कि स्कूलों के विच जाके किहड़ियां चीजां का ध्यान रखना, क्योंकि टीचर एक रोल मॉडल हुंदा, और कोई जी भी जिहड़े अपने सुधार दे पढ़ाए हुए विद्यार्थी कोई ऐसी गलती ना करन जां कुछ ऐसे अच्छे काम करन ताकि कॉलेज का नाम होर अगे वधे। ये स्किल एनहांसमेंट प्रोग्राम 15 मार्च तो लैके 30 मार्च तक जिहड़ा हैगा ये करवाया जा जी रहा। इहदे विच अलग अलग डिपार्टमेंट्स तो कोई डीओ प्रिंसीपल अलग अलग विषय ते ने। ते प्यारे विद्यार्थियों मैं ये भी दस देना चाहुंना कि अज जिहड़े साडे नाल जुड़े ने शमशेर सिंह जी नूरपुरी, बड़ी तर्क सोच दे धारनी ने ये। ते पहला तो जिदा NSS कैंप दे विच अक्सर ही आंदे रहिंदे सीगे, ते इन्हां दे नाल राम प्रसाद जी जिहड़े अपने 1977-78 दे विद्यार्थी, 1977-78 दे विद्यार्थी ने, ओह हुंदे ने, पर अज मतलब ऑनलाइन होने करके वो नहीं जुड़ पा रहे साडे नाल, ते शमशेर सिंह जी आपां नूं उन्हां दी घाट महसूस नहीं होण देणगे। जी शमशेर सिंह जी, मैं ज्यादा लंबा समा नहीं। जी थैंक यू सो मच सर, धन्यवाद थोड़ा बहुत बहुत। टीचर इज द बिल्डर ऑफ नेशन, अक्सर असी सुणदे हाँ, ते ये भी असी सुणदे हाँ स्टार्ट कि कर अज सकते दे जी। बच्चे। जी, सॉरी लाइन कट हो गई सी, अपनी गल करो जी। ये भी सुनते हैं कि बच्चे है जेडे देश का भविख होंगे नहीं, जे देश का भविख है तो साडा भी भविख ही होंगे। सो अज जे टीचर बन जा रहे हैं, जे वो समाज के सिरजक ने, तो जेडे टीचर सर मैनू सिरजन तुहाडी वाले आवाज नहीं ने। आ रही, जी मैं बाकी विद्यार्थियों को गुजारिश करना कि वो भी अनम्यूट करके काइंडली दसन कि आ रही आवाज या नहीं। यस सर, हमें यस आ सुन रही है, रहे हैं, सर आ रही है। मेरी आवाज आ रही है सर? एक बार मैं प्लीज दस दौ, जे नहीं आ रही तो फिर मैं ये हाँ लिए। जी सर, आ रही है, आ रही है सर। हाँ जी, हाँ जी यस सर, सर, हुण विच आ गई आवाज तुहाडी मैनू। हाँ जी ठीक है जी, धन्यवाद धन्यवाद, जी मैं मैनू धन्यवाद। लगता जे सर थोड़ी तुहाडी नेटवर्क दी कनेक्टिविटी दी इशू रहा तां तुसीं वीडियो ऑफ कर दियो, फिर थोड़ा जा सौखा हो जाता, फिर आवाज आ हाँ, जाती जे प्रॉब्लम आती है तो कर देने हैं जी वीडियो ऑफ, जी जे जी नहीं आती तो फिर आ नहीं रही एक है बार मेरी। तुसीं इदां ही स्टार्ट कर लो, हुण आ रही है जी आवाज थोड़ी। ठीक है जी, धन्यवाद। एक असी सुनते हाँ कि बच्चे देश का भविख होंगे नहीं, तो ये भी असी सुनते हाँ कि द टीचर इज द बिल्डर ऑफ नेशन, जेडे अध्यापक ने समाज के सिरजक ने, तो ये वो अदारा जिथे समाज के सिरजन वाले नु सिरजया जाता। सो सचमुच बहुत सत्कारयोग अदारा, सत्कारयोग होने के नाल नाल बहुत जिम्मेवार अदारा भी आ, क्योंकि देश का भविख आ जिहड़ा साडे आने वाला कल आ, ये विद्यार्थियों के हथ च आ जां अध्यापकों के हथ च आ। सो बहुत बारी सुनिया कि अध्यापन किता जिहड़ा वो किहो जिहा चंगा जां माड़ा, मेरा ख्याल है भी ये किते नालों एक ज्यादा जिम्मेवारी है, समाज की जिम्मेवारी बहुत बड़ी जिम्मेवारी आ। सो मैं कल ही पढ़ रहा सी, संखोम लिखसी एक मतलब बहुत बड़ा समाज विज्ञानी होया जिन्हें अध्यापक के खिते दे विच अध्यापन खेत्र दे विच बहुत बड़ियां मल्लां मारियां ने, ते विद्यार्थियों नूं समझण दे विच बहुत बड़ा एक विज्ञानक रोल अदा किया उन्होंने। उन्होंने तो इत्थों तक भी कहा कि जे अध्यापक ते विद्यार्थी दे विचाले एक टेबल पिया तां उन्नी दूरी आ, विद्यार्थी अपने अध्यापक नूं खुल के गल कह सके, ये उन्हें च योग्यता, ये उन्हें च हौसला अध्यापकों ने पैदा करना होंगे।
दूसरी गल एक होर हो जाती है, कई बार अध्यापक आ जिहड़े ओह पढ़े तो विज्ञान होंदे ने, विज्ञान दे नाल नाल उन्हां दे जिहड़े होर तरह के लक्षण नज़र आउंदे ने, हथ दे विच नग पाया हुंदा जां फिर उन्हां दी कोई तबीत पाया हुंदा, तां ओह बिन बोलिया अपनी गल कह जांदा, तबीत नग अपनी गल कह जांदा। राशी आ, राशी ने जदों असीं देखदे हां हर ज्ञान जिहड़ा विज्ञान नहीं हुंदा। किसी वेले मनुख जदों जंगलां च रहिंदा सी तां उस वेले मनुख ने ज्ञान हासिल करन दी लोड़ इस करके पई कि उह जिउंदा रह सके, अपना खाना प्राप्त करन लई ते अपने आप नूं बचाउण लई वी ज्ञान दी लोड़ पई, तां बहुत सारा ज्ञान सी जिहड़ा उह विज्ञान नहीं बणिया। जिवें उहने हवा दी पूजा कीती, अग दी पूजा कीती, पानी दी पूजा कीती, मिन्नतां करके मनाउण दी कोशिश कीती, पर उह मन्ने नहीं, इस करके उह साबित नहीं होया। उह जिहड़ा ज्ञान सी सच्चा साबित ना होण करके विज्ञान नहीं बन सकिया। सो आदकाल तो लैके अज तक सारा ज्ञान विज्ञान साबित नहीं कदे भी होया, साडा ज्ञान है जिहड़ा उहनूं परखण दी लोड़ पैंदी रहिंदी है बार बार। एक घटनावां इस तरह दी अज भी वापरदियां ने, मनुख जिहड़ा उह जानवरां दे वांग ही रहिंदा सी, तुसीं सारे जाणदे हो, अध्यापकां नूं इह दस्सण दी लोड़ नहीं, जिहड़े आउण वाले कल दे अध्यापक ने, मेरे ख्याल भी अध्यापक तां उह बन चुके ने, हुण तां उहनां ने अपनी प्रैक्टिस शुरू करनी आ, ते उह जाणदे ने मनुख किवें बणिया, मनुख जंगलां च मनुख दा फर्क किवें पिया जानवरां नाल, मनुख दे विच इक मनुखता नां दी चीज जिहड़ी उस नालों ज्यादा, मनुख ने हथियारां नूं वरतना सिख्या, पत्थर तो लैके अज रडार तक पहुंच गया पत्थर, जे मनुख ने हथियार बनाउण तो बिना उहदे विच कला दे खेतर दे विच जदों उहनूं वेल मिली, जदों उहने हथियारां नाल शिकार करना शुरू करता, समां मिलिया ਤਾਂ ਉਹਨੂੰ ਵੇਲ ਦੇ ਵਿੱਚੋਂ ਨੇ ਆਪਣੀ ਕਲਾ ਨੂੰ ਹੋਰ ਨਿਖਾਰਿਆ, ਉਹਦੇ ਵਿੱਚੋਂ ਭਾਸ਼ਾ, ਭਾਸ਼ਾ ਦੇ ਵਿੱਚੋਂ ਲਿਪੀ, ਲਿਪੀ ਜਦੋਂ ਅੱਗੇ ਅੱਗੇ ਵੱਧਦੀ ਗਈ, ਮਨੁੱਖ ਨੇ ਬੋਲਣਾ ਸਿੱਖਿਆ, ਸੁਣਨਾ ਸਿੱਖਿਆ, ਲਿਖਣਾ ਸਿੱਖਿਆ, ਪੜ੍ਹਨਾ ਸਿੱਖਿਆ, ਜਦੋਂ ਇਹ ਗੁਣ ਮਨੁੱਖ ਦੇ ਵਿੱਚ ਆ ਗਏ ਤਾਂ ਇਹ ਜਾਨਵਰਾਂ ਨੂੰ ਬਹੁਤ ਹੀ ਅਲੱਗ ਤੇ ਸੱਭਿਅਕ ਮਨੁੱਖ ਬਣ ਗਿਆ। ਪਰ ਇਹਦੇ ਨਾਲ ਨਾਲ ਦੂਜੀ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਉਹ ਵੀ ਵਾਪਰਦੀਆਂ ਰਹੀਆਂ ਨੇ ਸਦਾ। ਜਿਵੇਂ ਪਹਿਲਾਂ ਆਪਾਂ ਜਾਣਿਆ ਕਿ ਹਰ ਗਿਆਨ ਵਿਗਿਆਨ ਨਹੀਂ ਹੁੰਦਾ, ਇਸੇ ਤਰ੍ਹਾਂ ਅੱਜ ਵੀ ਇਹ ਗੱਲ ਉਮੀ ਖੜੀ ਆ ਕਿ ਜੇ ਸਾਡਾ ਕੋਈ ਹੱਥ ਰੇਖਾ ਦੇਖ ਕੇ ਕੋਈ ਦੱਸਦਾ ਇਸ ਗਿਆਨ ਨੂੰ, ਕਿ ਹੱਥ ਰੇਖਾ ਦੇਖ ਕੇ ਜਿਹੜੀਆਂ ਦੱਸੀਆਂ ਹੋਈਆਂ ਗੱਲਾਂ ਸੱਚੀਆਂ ਹੁੰਦੀਆਂ ਕਿ ਨਹੀਂ ਹੁੰਦੀਆਂ, ਇਹ ਅਧਿਆਪਕਾਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ। ਇਹਦੇ ਨਾਲ ਫਰਕ ਪੈਂਦਾ ਬਕਾਇਦਾ ਤੌਰ ਤੇ। ਜੇ ਅੱਜ ਕੋਈ ਸੁੱਖ ਸੁੱਖ ਕੇ ਕਿਸੇ ਥਾਂ ਤੇ ਪੀਰ ਦੀ ਜਗ੍ਹਾ ਤੇ ਸੁੱਖ ਸੁੱਖ ਜਾਂਦਾ, ਜਾਂ ਕਿਸੇ ਵੀ ਧਰਮ ਸਥਾਨ ਦੀ ਜਾਂ ਜਿਹਨੂੰ ਵੀ ਉਹ ਮੰਨਦਾ ਉੱਥੇ ਸੁੱਖ ਸੁੱਖ ਕੇ ਕੋਸ਼ਿਸ਼ ਕਰੇ ਵੀ ਮੈਂ ਚੰਗੇ ਨੰਬਰ ਲੈ ਜਾਂ, ਸਾਰੇ ਅਧਿਆਪਕਾਂ ਨੂੰ ਇਹ ਜਾਣਨਾ ਚਾਹੀਦਾ ਤੇ ਪਤਾ ਹੋਣਾ ਚਾਹੀਦਾ, ਤੇ ਵਿਦਿਆਰਥੀਆਂ ਨੂੰ ਇਹ ਪਤਾ ਲਾਉਣਾ ਚਾਹੀਦਾ ਕਿ ਇਸ ਤਰ੍ਹਾਂ ਨੰਬਰ ਆ ਸਕਦੇ ਹੀ ਨਹੀਂ। ਨੰਬਰ ਆਉਣਗੇ ਮਿਹਨਤ ਕਰਕੇ, ਜਾਣਕਾਰੀ ਹਾਸਿਲ ਕਰਕੇ, ਪੜ੍ਹ ਕੇ, ਗਿਆਨ ਨੂੰ ਵਧਾ ਕੇ, ਗਿਆਨ ਨੂੰ ਵਿਗਿਆਨ ਦੇ ਵਿੱਚ ਬਦਲ ਕੇ। ਸੋ ਜਿਹੜੇ ਅੱਜ ਦੇ ਅਧਿਆਪਕ ਨੇ, ਬਹੁਤ ਵਾਰ ਅਸੀਂ ਪੜ੍ਹਦੇ ਹਾਂ ਦ ਟੀਚਰ ਇਜ਼ ਦਾ ਬਿਲਡਰ ਆਫ ਨੇਸ਼ਨ, ਪਰ ਬਹੁਤ ਸਾਰੇ ਮਜ਼ਾਕ ਦੇ ਵਿੱਚ ਦੂਜੀ ਗੱਲ ਵੀ ਕਹਿੰਦੇ ਆ, ਦ ਟੀਚਰ ਇਜ਼ ਦਾ ਬਲਡੋਜ਼ਰ ਆਫ ਨੇਸ਼ਨ, ਵੀ ਜੇ ਤਬਾਹ ਕਰ ਸਕਦਾ ਤਾਂ ਇਹ ਵੀ ਸਭ ਤੋਂ ਵੱਧ, ਜਿਹੜੀ ਦਵਾਈ ਦਾ ਇਫੈਕਟ ਜ਼ਿਆਦਾ ਉਹਦਾ ਸਾਈਡ ਇਫੈਕਟ ਵੀ ਓਨਾ ਹੀ ਜ਼ਿਆਦਾ ਹੋਊਗਾ। ਸੋ ਇਹ ਜਿਹੜੀ ਜ਼ਿੰਮੇਵਾਰੀ ਆ ਤੁਹਾਡੇ ਸਿਰ, ਇੱਕ ਪੰਜਾਬੀ ਦੇ ਵਿੱਚ ਕਵਿਤਾ ਟਰਾਂਸਲੇਟ ਕੀਤੀ ਆ, ਬਹੁਤ ਛੋਟੀ ਜਿਹੀ ਕਵਿਤਾ, ਬਈ ਬੱਚਾ ਇੱਕ ਬੀਜ ਆ, ਆ ਬੀਜ ਤੈਨੂੰ ਬੀਜ ਦਿਆਂ, ਬੱਚਾ ਇੱਕ ਛੋਟਾ ਜਿਹਾ ਨੰਨਾ ਬੀਜ ਆ ਜਿਹਦੇ ਚ ਖਿੜੇ ਨੇ ਹਜ਼ਾਰਾਂ ਫੁੱਲਾਂ ਦੇ ਰੰਗ ਬਿਰੰਗੇ ਫੁੱਲ, ਰੰਗ ਬਿਰੰਗੇ ਰਸ ਭਰੇ ਫਲ, ਕੋਮਲ ਪੱਤੇ, ਮਜ਼ਬੂਤ ਟਾਹਣੇ, ਆਕਾਸ਼ ਨੂੰ ਛੂੰਹਦਾ ਕੱਦ, ਪਤਾਲ ਨੂੰ ਛੂੰਹਦੀ ਜੜ, ਇੱਕ ਛੋਟੇ ਜਿਹੇ ਬੀਜ ਦੇ ਵਿੱਚ ਛੁਪੀ ਹੋਈ ਆ, ਤੇ ਇਸ ਬੱਚੇ ਦੇ ਵਿੱਚ ਵੀ ਉਹ ਛੁਪੀ ਹੋਈ ਆ, ਤੇ ਜੇ ਇਹ ਬੱਚੇ ਨੂੰ ਆਪਾਂ ਬੀਜ ਦਈਏ, ਆ ਮੈਨੂੰ ਬੀਜ ਦੇ, ਜੇ ਬੱਚੇ ਨੂੰ ਬੀਜ ਦਈਏ ਤਾਂ ਬੀਜ ਕੇ ਐਡਾ ਵੱਡਾ ਦਰਖਤ ਬਣ ਵੀ ਸਕਦਾ, ਤੇ ਇਦੋਂ ਉਲਟ ਵੀ ਕੀਤਾ ਜਾ ਸਕਦਾ ਕਿ ਚੰਗੇ ਭਲੇ ਬੀਜੇ ਹੋਏ ਬੀਜ ਨੂੰ, ਜਿਹਨੂੰ ਫੁੱਲ ਲੱਗੇ ਹੋਏ ਆ, ਤੇ ਉਹਦੀ ਜੜ ਨੂੰ ਟੱਕ ਲਾ ਕੇ ਨਾਸ਼ ਵੀ ਕੀਤਾ ਜਾ ਸਕਦਾ। ਸੋ ਇਹ ਜਿਹੜੀ ਜ਼ਿੰਮੇਵਾਰੀ ਆ ਤੁਹਾਡੇ ਸਿਰ, ਇੱਕ ਕਿੱਤਾ ਹੀ ਨਹੀਂ, ਜਦੋਂ ਰੋਟੀ ਖਾਣੀ ਆ ਸਮਾਜ ਦੇ ਵਿੱਚ ਆਪਾਂ ਵੀ ਵਿਚਰਨਾ, ਪਰ ਇਦੋਂ ਵੱਧ ਜ਼ਿੰਮੇਵਾਰੀ ਦਾ ਅਹਿਸਾਸ ਆ ਜਿਹੜਾ ਸਾਡੇ, ਜੇ ਸਾਡਾ ਸਮਾਜ ਚੰਗਾ ਹੋਊ ਤਾਂ ਹੀ ਅਸੀਂ ਚੰਗੇ ਹੋਵਾਂਗੇ, ਜੇ ਸਾਡੇ ਹੱਥਾਂ ਦੇ ਵਿੱਚ ਨਾਗ ਪਾਏ ਹੋਏ ਨੇ,
ਜੇ ਸਾਇੰਸ ਦੀ ਅਧਿਆਪਕ ਇਹ ਸੋਚਦੀ ਆ ਭਾਵੇਂ ਉਹ ਕੁਝ ਵੀ ਪੜ੍ਹਾਵੇ ਕਿ ਅੱਜ ਤਾਂ ਮੇਰਾ ਵਰਤ ਰੱਖਿਆ ਹੋਇਆ ਵਰਤ ਰੱਖਣ ਨਾਲ ਪਤੀ ਦੀ ਉਮਰ ਲੰਬੀ ਹੋ ਜਾਂਦੀ ਆ ਤਾਂ ਸ਼ਾਇਦ ਉਹਦਾ ਪੜ੍ਹਾਇਆ ਵਿਗਿਆਨ ਬੱਚਿਆਂ ਦੇ ਕੰਮ ਨਾ ਆਵੇ ਤੇ ਉਹਨਾਂ ਦੀ ਸੋਚ ਵਿਗਿਆਨਕ ਨਾ ਹੋਵੇ। ਫਿਰ ਆਪਾਂ ਸੋਚਦੇ ਹਾਂ ਵਿਗਿਆਨਕ ਸੋਚ ਹੋਣੀ ਹੋਈ ਕਿਉਂ ਜ਼ਰੂਰੀ ਆ, ਉਹ ਇਸ ਕਰਕੇ ਜ਼ਰੂਰੀ ਆ ਦੁਨੀਆਂ ਦੇ ਵਿੱਚ ਜਿੰਨੇ ਵੀ ਦਿਮਾਗ ਨੇ ਮਨੁੱਖੀ ਦਿਮਾਗ ਤੋਂ ਬਿਨਾਂ ਵੀ ਹੋਰ ਸਭ ਕੁਝ ਸਭ ਨੂੰ ਸਮਝ ਆ ਜਾਏ ਇਹ ਸੰਭਵ ਹੀ ਨਹੀਂ। ਕਈ ਵਾਰੀ ਅਸੀਂ ਦੇਖਦੇ ਹਾਂ ਕੋਈ ਜਾਦੂਗਰ ਆਉਂਦਾ ਆਰੇ ਨਾਲ ਦੋ ਟੁਕੜੇ ਕਰ ਦਿੰਦੇ ਔਰਤ ਦੇ, ਅਸੀਂ ਦੇਖਦੇ ਹਾਂ ਫਿਰ ਔਰਤ ਨੂੰ ਜੋੜ ਦਿੰਦਾ, ਵਿਗਿਆਨਕ ਤੌਰ ਤੇ ਹੋ ਨਹੀਂ ਸਕਦਾ, ਸੰਭਵ ਨਹੀਂ ਹੈ। ਬਸ ਅਸੀਂ ਤਾਂ ਇੰਨੀ ਕੀ ਗੱਲ ਕਹਿ ਸਕਦੇ ਹਾਂ ਵੀ ਸਾਡੀ ਤਾਂ ਸਮਝ ਨਹੀਂ ਆਇਆ ਇਹ, ਪਰ ਫਿਰ ਵੀ ਇਹਦੇ ਵਿੱਚ ਕੁਝ ਵੀ ਗੈਰ ਵਿਗਿਆਨਕ ਨਹੀਂ ਹੋ ਸਕਦਾ, ਜੋ ਵੀ ਹੈ ਵਿਗਿਆਨ ਦੇ ਨਿਯਮਾਂ ਦੇ ਅਨੁਸਾਰ ਹੀ ਹੈ। ਉਦਾਹਰਨ ਦੇ ਤੌਰ ਤੇ ਮੈਨੂੰ ਅਜੇ ਤੱਕ ਨਹੀਂ ਪਤਾ ਕਿ ਮੇਰੀ ਆਵਾਜ਼ ਤੁਹਾਡੇ ਤੱਕ ਕਿਵੇਂ ਪਹੁੰਚਦੀ ਹੈ, ਵਿਗਿਆਨ ਦਾ ਕਿਹੜਾ ਨਿਯਮ ਹੈ ਇਹਦੇ ਪਿੱਛੇ, ਤੁਸੀਂ ਮੈਨੂੰ ਦੇਖ ਰਹੇ ਹੋ, ਸੁਣ ਰਹੇ ਹੋ, ਮਾਣ ਰਹੇ ਹੋ। ਮੈਂ ਸਰ ਦੀ ਆਵਾਜ਼ ਨੂੰ ਸੁਣਿਆ, ਤੁਹਾਡੇ ਨਾਲ ਜੁੜਿਆ, ਇਹਨਾਂ ਨੇ ਮੈਨੂੰ ਹੁਕਮ ਕੀਤਾ ਤੇ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ। ਬੇਸ਼ੱਕ ਮੈਨੂੰ ਪਤਾ ਨਾ ਹੋਵੇ ਵਿਗਿਆਨ ਦਾ ਕਿਹੜਾ ਨਿਯਮ ਹੈ ਜਿਹਦੇ ਰਾਹੀਂ ਆਪਾਂ ਗੱਲਬਾਤ ਕਰ ਰਹੇ ਹਾਂ, ਪਰ ਇੰਨਾ ਜ਼ਰੂਰ ਪਤਾ ਕਿ ਵਿਗਿਆਨ ਦਾ ਨਿਯਮ ਹੈ, ਜੇ ਜਾਣਾਂਗੇ ਤਾਂ ਜ਼ਰੂਰ ਸਮਝ ਆਜੂ, ਕੋਸ਼ਿਸ਼ ਕਰਨ ਦੇ ਨਾਲ ਸਮਝ ਆਜੂਗੀ ਸਾਨੂੰ। ਸੋ ਜਿਹੜੇ ਵੀ ਅੱਜ ਅਧਿਆਪਕ ਬਣ ਜਾ ਰਹੇ ਨੇ, ਮੈਂ ਤਾਂ ਕਹੂੰਗਾ ਬਣ ਗਏ, ਬਲਕਿ ਤਾਂ ਵਧਾਈ ਦੇ ਪਾਤਰ ਨੇ ਉਹ। ਸੋ ਇੱਕ ਜੌਹਲ ਸਾਹਿਬ ਕਹਿੰਦੇ ਹੁੰਦੇ ਆ ਗੱਲ, ਕਹਿੰਦੇ ਜਦੋਂ ਮੈਂ ਅਧਿਆਪਕ ਬਣਿਆ ਨਾ ਤਾਂ ਮੈਂ ਖੁਸ਼ ਖੁਸ਼ ਹੋ ਕੇ ਜਾ ਕੇ ਬੜੇ ਯੂਨੀਵਰਸਿਟੀ ਦੇ ਵਿੱਚ ਦੱਸਿਆ ਮੈਂ ਅਧਿਆਪਕ ਬਣ ਗਿਆ, ਤਾਂ ਕਹਿੰਦਾ ਮੈਨੂੰ ਨਹੀਂ ਪਤਾ ਉੱਥੇ ਕੌਣ ਬੈਠਾ ਸੀ, ਉਹ ਬੜਾ ਸਤਿਕਾਰਯੋਗ ਸੀ, ਸਾਰੇ ਸਰ ਕਹਿੰਦੇ ਸੀ, ਮੈਨੂੰ ਨਹੀਂ ਪਤਾ ਲੱਗਿਆ ਕੌਣ ਆ। ਉਹਨਾਂ ਨੇ ਮੈਨੂੰ ਕਿਹਾ ਜੇ ਅਧਿਆਪਕ ਬਣਨ ਲੱਗਿਆ ਤਾਂ ਅਧਿਆਪਕ ਬਣੀ। ਸੋ ਇਹ ਸੁਨੇਹਾ ਮੇਰਾ ਖਿਆਲ ਵੀ ਤੁਹਾਡੇ ਲਈ ਵੀ ਸ਼ਾਇਦ ਹੈ, ਇਹ ਜੌਹਲ ਸਾਹਿਬ ਦਾ ਵੀ ਹੋ ਸਕਦਾ, ਮੇਰੇ ਵੱਲੋਂ ਵੀ ਹੋ ਸਕਦਾ, ਸਾਰੇ ਸਾਰਿਆਂ ਨੂੰ। ਦੂਜੀ ਗੱਲ ਇਹ ਆ ਵੀ ਸਾਡੀ ਜਿਹੜੀ ਸਮਾਜਿਕ ਜ਼ਿੰਮੇਵਾਰੀ ਆ ਉਹ ਇਹ ਵੀ ਇੱਕ ਬਣਦੀ ਆ, ਤੇ ਜਿਵੇਂ ਅੱਜ ਤੋਂ 125 ਸਾਲ ਪਹਿਲਾਂ ਸ਼ਿਕਾਗੋ ਦੇ ਵਿੱਚ ਬਹੁਤ ਸਾਰੇ ਲੋਕ ਇਸ ਕਰਕੇ ਮਰ ਗਏ ਕਿ ਅਸੀਂ 8 ਘੰਟੇ ਡਿਊਟੀ ਕਰੀਏ। ਉਹਨਾਂ ਨੂੰ ਇੱਕ ਬਜ਼ੁਰਗ ਨੂੰ ਪੁੱਛਿਆ ਕਿ ਤੂੰ ਤਾਂ ਇਹ 8 ਘੰਟੇ ਡਿਊਟੀ ਦਾ ਆਨੰਦ ਨਹੀਂ ਮਾਣ ਸਕਣਾ ਜੇ ਇਹ ਲਾਭ ਬਣ ਵੀ ਗਿਆ ਜਦ ਤੱਕ ਤੂੰ ਮੁਰ ਜਾਣਾ। ਉਹ ਕਹਿੰਦਾ ਜੀ ਸਾਡੇ ਬਜ਼ੁਰਗਾਂ ਨੇ ਵਿਰਾਸਤ ਦੇ ਵਿੱਚ ਸਾਨੂੰ ਬਹੁਤ ਕੁਝ ਦਿੱਤਾ ਮਾਣਯੋਗ, ਮੈਂ ਹੈਰਾਨੀ ਨਹੀਂ ਕਿ ਆਪਣੀ ਵਿਰਾਸਤ ਦੇ ਵਿੱਚ ਜੋ ਮੈਨੂੰ ਮਿਲਿਆ ਉਸ ਕਿਸਮ ਦਾ ਆਪਣੇ ਛੋਟਿਆਂ ਨੂੰ ਦੇ ਸਕਾਂ। ਸੋ ਸਾਡੇ ਵੱਡਿਆਂ ਨੇ ਜੋ ਸਾਨੂੰ ਦਿੱਤਾ ਸਾਡੇ ਛੋਟਿਆਂ ਦੇ ਅਸੀਂ ਵੀ ਵੱਡੇ ਹਾਂ, ਅਸੀਂ ਵੀ ਉਹਨਾਂ ਨੂੰ ਇਹੋ ਜਿਹਾ ਕੁਝ ਵਿਰਾਸਤ ਦੇ ਵਿੱਚ ਦੇ ਕੇ ਜਾਈਏ ਜੀ, ਤੇ ਅਸੀਂ ਵੀ ਮਾਣ ਕਰ ਸਕੀਏ ਤੇ ਉਹ ਵੀ ਮਾਣ ਕਰ ਸਕਣ, ਜਿਉਣ ਜੋਗਾ ਸਮਾਜ ਬਣ ਸਕੇ। ਦੂਸਰੀ ਵਿਗਿਆਨਕ ਸੋਚ ਦੀ ਜਿਵੇਂ ਮੇਰੀ ਜ਼ਿੰਮੇਵਾਰੀ ਲਾਈ ਆ, ਵਿਗਿਆਨਕ ਸੋਚ ਦਾ ਇਹ ਆ ਵੀ ਫਰਜ਼ ਕਰੋ ਇੱਕ ਐਕਸੀਡੈਂਟ ਹੋ ਗਿਆ, ਲੁਧਿਆਣੇ ਦੇ ਵਿੱਚ ਇੱਕ ਵਾਰ ਐਕਸੀਡੈਂਟ ਹੋਇਆ ਸੀ, ਰੇਲਵੇ ਲਾਈਨ ਦੇ ਉੱਤੇ ਇੱਕ ਆਦਮੀ ਸੜਕ ਪਾਰ ਕਰਨ ਲੱਗਿਆ ਸਾਈਕਲ ਤੇ ਮਾਰਿਆ ਗਿਆ ਸੜਕ ਟ੍ਰੇਨ ਹਾਦਸੇ ਦੇ ਵਿੱਚ। ਉੱਥੇ ਉਹਨਾਂ ਨੇ ਧਾਰਮਿਕ ਆਪਦੀਆਂ ਰਵਾਇਤਾਂ ਅਨੁਸਾਰ ਉਹਦਾ ਸੰਸਕਾਰ ਕਰਨ ਤੋਂ ਬਾਅਦ ਉਹਦਾ ਟੂਣਾ ਜੋ ਵੀ ਕਰਨਾ ਸੀ ਉਹ ਕੀਤਾ, ਤੇ ਇਹ ਕੋਸ਼ਿਸ਼ ਕੀਤੀ ਵੀ ਮੁੜ ਕੇ ਇਹ ਘਟਨਾ ਦੁਬਾਰਾ ਨਾ ਵਾਪਰੇ। ਪਰ 1.5 ਮਹੀਨੇ ਬਾਅਦ ਉਸੇ ਥਾਂ ਤੇ ਇੱਕ ਬੱਚਿਆਂ ਦੀ ਭਰੀ ਗੱਡੀ ਟ੍ਰੇਨ ਦੇ ਥੱਲੇ ਆ। ਇੱਕ ਬੰਦੇ ਨੇ ਸਵਾਲ ਕੀਤਾ ਵੀ ਉਦੋਂ ਆਪਾਂ ਜਿਹੜਾ ਹੱਲ ਕੀਤਾ ਕੀ ਇਹ ਸਹੀ ਹੱਲ ਸੀ? ਉਹ ਕਹਿੰਦੇ ਵੀ ਤੂੰ ਕਰ ਲੈ ਜਿਹੜਾ ਹੱਲ ਕਰਨਾ। ਉਹ ਕਹਿੰਦਾ ਕਰ ਲੈਨੇ ਹੱਲ। ਉਹਨਾਂ ਨੇ ਕੋਸ਼ਿਸ਼ ਕੀਤੀ, 5-7-10 ਬੰਦਿਆਂ ਨੇ ਮਿਲ ਕੇ ਉਸ ਥਾਂ ਦੇ ਉੱਤੇ ਸਿਗਨਲ ਲੱਗ ਗਿਆ, ਤੇ ਉਦੋਂ ਬਾਅਦ ਅੱਜ ਤੱਕ ਕੋਈ ਘਟਨਾ ਵਾਪਰਨ ਦਾ ਮੇਰੇ ਖਿਆਲ 10 ਸਾਲ ਹੋ ਗਏ, ਉੱਥੇ ਕੋਈ ਘਟਨਾ ਨਹੀਂ ਵਾਪਰੀ। ਤੁਹਾਡੇ ਸੋਚਣ ਦਾ ਜੇ ਨਜ਼ਰੀਆ ਬਕਾਇਦਾ ਤੌਰ ਤੇ ਵਿਗਿਆਨਕ ਆ, ਵਿਗਿਆਨ ਉਹੀ ਆ ਜੇ ਅਸੀਂ ਕਿਸੇ ਵੀ ਜਾਣਕਾਰੀ ਨੂੰ ਪਰਖ ਲਈਏ ਤੇ ਪਰਖ ਦੀ ਕਸਵੱਟੀ ਤੇ ਪੂਰੀ ਉਤਰੇ ਆਉਂਦੀ ਆ। ਅੰਧ ਵਿਸ਼ਵਾਸ ਕੀ ਆ? ਅੰਧ ਵਿਸ਼ਵਾਸ ਸਿਰਫ ਇੰਨੀ ਕੁ ਚੀਜ਼ ਆ ਵੀ ਜੇ ਅਸੀਂ ਤੱਥਾਂ ਦੇ ਹੁੰਦੇ ਹੋਏ ਵੀ ਯਕੀਨ ਨਾ ਕਰੀਏ ਜਾਂ ਤੱਥਾਂ ਦੇ ਨਾ ਹੁੰਦੇ ਹੋਏ ਵੀ ਯਕੀਨ ਕਰ ਲਈਏ, ਇਹੀ ਅੰਧ ਵਿਸ਼ਵਾਸ ਆ। ਸਾਡੇ ਕੋਲ ਤੱਥ ਪਏ ਨੇ, ਯਕੀਨ ਨਹੀਂ ਕਰਦੇ, ਜਾਂ ਤੱਥ ਹੈ ਹੀ ਨਹੀਂ ਫਿਰ ਵੀ ਯਕੀਨ ਕਰ ਲਿਆ। ਸੋ ਇੱਕ ਸੜਕ ਨੂੰ ਮੈਂ ਜਾਣਦਾ ਜਿੱਥੇ ਬਹੁਤ ਸਾਰੇ ਐਕਸੀਡੈਂਟ ਹੋਏ ਸੀ, ਹੁੰਦੇ ਰਹੇ ਸੀ, ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਆ। ਉੱਥੇ ਉਹਨਾਂ ਨੇ ਇਸ ਕਿਸਮ ਦੇ ਬੜੇ ਅਡੰਬਰ ਪਹਿਲਾਂ ਕੀਤੇ, ਪਰ ਇੱਕ ਬੰਦੇ ਨੇ NRI ਆਇਆ, ਉਹਨੂੰ ਇਹ ਗੱਲ ਠੀਕ ਨਾ ਲੱਗੀ ਉਹਨਾਂ ਦੇ ਇਲਾਜ ਕੀਤੇ ਹੋਏ। ਉਹਨੇ ਇੱਕ ਜਿਹੜਾ ਮੇਰੇ ਸ਼ੀਸ਼ਾ ਉਹ ਗੋਲ ਜਿਹਾ ਲੱਗਿਆ ਹੁੰਦਾ ਤੁਸੀਂ ਦੇਖਿਆ, ਉਹ ਸ਼ੀਸ਼ਾ ਲਾ ਤਾ, ਦੂਰੋਂ ਗੱਡੀ ਆਉਂਦੀ ਦੀਦੀ ਆ, ਹੁਣ ਉੱਥੇ ਐਕਸੀਡੈਂਟ ਦੀਆਂ ਸੰਭਾਵਨਾਵਾਂ ਘੱਟ ਗਈਆਂ। ਸੋ ਕਈ ਵਾਰੀ ਹੁੰਦਾ ਕੀ ਆ ਵੀ ਅਸੀਂ ਇੱਕ ਪਰਿਵਾਰ ਨੂੰ ਮੈਂ ਜਾਣਦਾ
ਉਹ ਸਾਰੇ ਪਰਿਵਾਰ ਦੇ ਮੈਂਬਰਾਂ ਨੇ ਐਮ ਏ ਤੱਕ ਦੀ ਪੜ੍ਹਾਈ ਕੀਤੀ ਹੋਈ ਆ, ਉਹਨੇ ਆਪਣੇ ਬੱਚਿਆਂ ਨੂੰ ਐਮ ਏ ਤੱਕ ਦੀ ਪੜ੍ਹਾਈ ਘੱਟੋ ਘੱਟ ਕਰਵਾਈ ਕਿ ਸਾਰੇ ਦੇ ਸਾਰੇ ਨੌਕਰੀ 'ਤੇ ਲੱਗੇ ਹੋਏ ਨੇ। ਹੁਣ ਅੱਜ ਦੇਖਦੇ ਹਾਂ ਤਾਂ ਇੱਕ ਐਮ ਬੀ ਬੀ ਐਸ ਡਾਕਟਰ ਆ, ਇੱਕ ਪ੍ਰਿੰਸੀਪਲ ਆ ਉਹਨਾਂ ਦੀ ਬੇਟੀ, ਦੋ ਬੱਚੇ ਉਹਨਾਂ ਦੇ ਟੀਚਰ ਨੇ ਅਤੇ ਬਹੁਤ ਵੈਲ ਸੈਟਲਡ ਨੇ। ਪਰ ਇੱਕ ਵਾਰ ਘਟਨਾ ਵਾਪਰੀ, ਉਹਨਾਂ ਨੇ ਜਦੋਂ ਛੋਟੀ ਉਮਰ ਦੀ ਉਹਨਾਂ ਦੀ ਗੱਲ ਸੁਣਦੇ ਹਾਂ ਤਾਂ ਉਹ ਸਾਰੇ ਦੇ ਸਾਰਾ ਪਰਿਵਾਰ ਖੇਤਾਂ ਦੇ ਵਿੱਚ ਝੋਨਾ ਲਾਉਣ ਜਾਂਦਾ ਹੁੰਦਾ ਸੀ, ਕਣਕ ਦੀ ਵਾਢੀ ਕਰਨ ਜਾਂਦਾ ਸੀ ਕੁੜੀਆਂ ਸਮੇਤ। ਅਤੇ ਲੋਕ ਇਹ ਕਹਿੰਦੇ ਹੁੰਦੇ ਸੀ ਬਈ ਯਾਰ ਤੂੰ ਸਿਆਣਾ ਬਿਆਣਾ ਕੁੜੀਆਂ ਨੂੰ ਨਾਲ ਲਈ ਖੇਤਾਂ 'ਚ ਤੁਰਿਆ ਫਿਰਦਾ ਚੰਗਾ ਲੱਗਦਾ, ਰਿਸ਼ਤੇਦਾਰ ਵੀ ਲਏ ਇਹਦੇ ਨਾਲ। ਉਹਨੇ ਆਪਣੀ ਜ਼ਮੀਨ ਵੇਚਤੀ, ਘਰ ਗਹਿਣੇ ਰੱਖ ਕੇ ਇਸ ਤਰ੍ਹਾਂ ਦਾ ਜਿਹੜਾ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ। ਐਜੂਕੇਸ਼ਨ ਦੇਣ ਤੋਂ ਬਾਅਦ ਸਿਆਣੇ ਬਣਵਾਇਆ ਬੱਚਿਆਂ ਨੂੰ। ਸਿਆਣੇ ਬਣਾਉਣ ਤੋਂ ਬਾਅਦ ਉਹਦੇ ਨਾਲ ਇਹ ਘਟਨਾ ਵਾਪਰੀ ਕਿ ਉਹਦੇ ਬੱਚੇ ਆ ਜਿਹੜੇ ਸਾਰੇ ਵੈਲ ਸੈਟਲਡ ਨੇ, ਸਿਆਣੇ ਹੋ ਗਏ। ਪਰ ਇੱਕ ਪਰਿਵਾਰ ਇਹੋ ਜਿਹਾ ਵੀ ਸੀ ਉਹਨਾਂ ਦੇ ਗੁਆਂਢ ਜਿਹੜਾ ਇੰਨੀ ਹੀ ਮਿਹਨਤ ਕਰਦਾ ਹੁੰਦਾ ਸੀ, ਪਰ ਉਹਨਾਂ ਦੀ ਸੋਚ ਵਿਗਿਆਨਕ ਨਹੀਂ ਸੀ। ਉਹਨਾਂ ਨੇ ਵੀ ਮਿਹਨਤ ਕੀਤੀ, ਸਾਲ ਭਰ ਦੀ ਕਮਾਈ ਕਰਕੇ ਖਾਣ ਲਈ ਆਪਣੇ ਦਾਣੇ ਢੋਲ ਭਰ ਕੇ ਰੱਖ ਲਏ, ਜਿੰਨੀ ਕਣਕ ਵਾਧੂ ਸੀ ਵੇਚ ਕੇ ਪੈਸੇ ਲੈ ਲਏ। ਪਰ ਇੱਕ ਅਨਪੜ੍ਹ ਜਾਂ ਘੱਟ ਪੜ੍ਹਿਆ ਲਿਖਿਆ ਹੋਇਆ ਜਾਂ ਮੂਰਖ ਬਣਾਉਣ ਦੇ ਕਾਬਲ ਸਾਧ ਆਇਆ ਉਹਨਾਂ ਦੇ ਘਰ ਤੇ ਉਹਨਾਂ ਦੀਆਂ ਪੱਤਰੀਆਂ ਬਣਾ ਕੇ ਦੇ ਕੇ ਉਹਨਾਂ ਨੂੰ ਵਹਿਮਾਂ ਭਰਮਾਂ ਬਾਰੇ, ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਇਹ ਗੱਲ ਤੁਹਾਨੂੰ ਵਿਸਥਾਰ 'ਚ ਦੱਸਣ ਦੀ ਲੋੜ ਨਹੀਂ ਕੀ ਕਿਹਾ ਹੋਊ, ਕਿਵੇਂ ਕੀਤਾ ਹੋਊ, ਤੇ ਉਹਨਾਂ ਦੀ ਸਾਲ ਭਰ ਦੀ ਕਮਾਈ ਲੈ ਕੇ ਤੁਰਦਾ ਬਣਿਆ। ਇਹਦੇ ਲਈ ਉਹਨਾਂ ਨੇ ਡੇਢ ਘੰਟੇ ਦਾ ਸਮਾਂ ਨਹੀਂ ਲਾਇਆ। ਸੋ ਵਿਗਿਆਨਕ ਸੋਚ ਜੇ ਉਹਨਾਂ ਦੀ ਹੁੰਦੀ ਤਾਂ ਉਹਨਾਂ ਦੀ ਸਾਲ ਭਰ ਦੀ ਸਾਰੇ ਪਰਿਵਾਰ ਦੀ ਕਮਾਈ ਲੈ ਕੇ ਕੋਈ ਹੋਰ ਨਾ ਤੁਰ ਜਾਂਦਾ। ਇਹ ਤਾਂ ਇੱਕ ਘਟਨਾ, ਵਾਰ ਵਾਰ ਦੁਨੀਆਂ ਦੇ ਵਿੱਚ ਮਤਲਬ ਵੱਡੇ ਪੱਧਰ 'ਤੇ ਵੀ ਘਟਨਾਵਾਂ ਵਾਪਰਦੀਆਂ ਨੇ, ਵੱਡੇ ਪੱਧਰ 'ਤੇ ਵੀ ਘਟਨਾਵਾਂ ਵਾਪਰਦੀਆਂ ਨੇ। ਜਦੋਂ ਆਪਾਂ ਇਹਦੀ ਵਿਸਥਾਰ 'ਚ ਨਹੀਂ ਜਾਊਂਗਾ, ਮੈਂ ਬਾਈ ਹੈਂਡ ਤੁਹਾਨੂੰ ਛੋਟੀ ਜਿਹੀ ਗੱਲ ਦੱਸ ਦਿੰਦਾ। ਹੀਰੋਸੀਮਾ ਦੇ ਵਿੱਚ ਜਦੋਂ ਬੰਬ ਡਿੱਗਿਆ, ਜਰੇਨੀਅਮ ਦੁਨੀਆਂ ਦੀ ਸਭ ਤੋਂ ਮਹਿੰਗੀ ਧਾਤ ਆ, ਜਰੇਨੀਅਮ ਦੇ ਐਟਮ ਨੂੰ ਜਦੋਂ ਤੋੜਿਆ ਜਾਂਦਾ ਤਾਂ ਬਹੁਤ ਸਾਰੀ ਊਰਜਾ ਪੈਦਾ ਕੀਤੀ ਹੋ ਜਾਂਦੀ ਹੈ ਉਹਦੇ 'ਚ, ਤੇ ਉਸ ਊਰਜਾ ਨਾਲ ਸਾਰੀ ਦੁਨੀਆਂ ਨੂੰ ਰੋਸ਼ਨ ਕੀਤਾ ਜਾ ਸਕਦਾ, ਗੱਡੀਆਂ ਚਲਾਈਆਂ ਜਾ ਸਕਦੀਆਂ ਨੇ, ਊਰਜਾ ਨੂੰ ਕਿੱਥੇ ਕਿੱਥੇ ਵਰਤਿਆ ਜਾ ਸਕਦਾ ਤੁਸੀਂ ਬਹੁਤ ਬਿਹਤਰ ਜਾਣਦੇ ਹੋ। ਬਸ ਉਸ ਊਰਜਾ ਨੂੰ ਐ ਵੀ ਵਰਤਿਆ ਜਾ ਸਕਦਾ। ਹੀਰੋਸੀਮਾ ਸ਼ਹਿਰ ਤੇ ਬੰਬ ਸਿੱਟਿਆ, 70,000 ਲੋਕਾਂ ਦਾ ਪਤਾ ਹੀ ਨਹੀਂ ਕਿੱਥੇ ਗਏ, ਤਕਰੀਬਨ ਮਤਲਬ ਦੂਰ ਤੱਕ ਗਿਣੇ ਤਾਂ 2,00,000 ਮੌਤਾਂ ਹੋਈਆਂ ਉਹਦੇ ਨਾਲ। ਬਹੁਤ ਸਾਰੇ ਅੰਗਹੀਣ ਹੋ ਗਏ, ਬਹੁਤ ਸਾਰੇ ਮਾਨਸਿਕ ਰੋਗੀ ਹੋ ਗਏ। ਸੋ ਇਹ ਜਿਹੜੀਆਂ ਚੀਜ਼ਾਂ ਨੇ ਸਮਾਜ ਦੇ ਵਿੱਚ ਮਤਲਬ ਛੋਟੇ ਤੋਂ ਲੈ ਕੇ ਛੋਟੀ ਕੜੀ ਆ ਜਿਹੜੀ, ਛੋਟਾ ਅੰਧ ਵਿਸ਼ਵਾਸ ਹੀ ਵੱਡਾ ਅੰਧ ਵਿਸ਼ਵਾਸ ਬਣਦਾ, ਵੱਡਾ ਅੰਧ ਵਿਸ਼ਵਾਸ ਹੀ ਬਹੁਤ ਵੱਡਾ ਅੰਧ ਵਿਸ਼ਵਾਸ। ਦੁਨੀਆਂ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ ਜਿਹੜੀਆਂ ਸਮੂਹਕ ਪਾਗਲਪਣ, ਗੁੱਤਾਂ ਕੱਟੀਆਂ ਜਾਂਦੀਆਂ ਸੀ, ਜਿਵੇਂ ਤੁਸੀਂ ਆ ਥੋੜ੍ਹੀ ਦੇਰ ਪਹਿਲਾਂ ਦੇਖੀਆਂ, ਗੁੱਤ ਕੱਟ ਕੇ ਲੈ ਜਾਂਦਾ ਕੋਈ, ਹੈ ਨਾ। ਸੋ ਜੇ ਅਸੀਂ ਇਹ ਸੋਚੀਏ ਵੀ ਗੁੱਤ ਕੱਟੀ ਨਹੀਂ ਜਾ ਸਕਦੀ ਆਪਣੇ ਆਪ ਨਹੀਂ ਗੁੱਤ ਕੱਟੀ ਜਾ ਸਕਦੀ, ਇਹਦਾ ਕੋਈ ਕਾਰਨ ਹੋਊਗਾ। ਮਾਨਸਿਕ ਰੋਗਾਂ ਦੇ ਕਾਰਨ ਕਈ ਵਾਰੀ ਸਾਨੂੰ ਇਹ ਸਵਾਲ ਕਰਦਾ ਅਗਲਾ, ਕਹਿੰਦਾ ਜੀ ਤੁਸੀਂ ਇਹ ਗੱਲਾਂ ਤਾਂ ਕਹੀ ਜਾਂਦੇ ਹੋ, ਕੋਈ ਗੈਰ ਵਿਗਿਆਨਕ ਕੁਛ ਨਹੀਂ ਹੁੰਦਾ। ਕੋਈ ਕੁੜੀ ਆਪਦਾ ਹੀ ਮੂੰਹ ਛਿੱਲ ਲੈਂਦੀ ਆ, ਆਪਦੇ ਹੀ ਕੱਪੜਿਆਂ ਨੂੰ ਅੱਗ ਲਾ ਦਿੰਦੀ ਆ, ਆਪਦੇ ਹੀ ਕੱਪੜੇ ਆ ਜਿਹੜੇ ਕੱਟ ਦਿੰਦੀ ਆ, ਆਪਣਾ ਹੀ ਨੁਕਸਾਨ ਆਪ ਕਿਉਂ ਕਰੂ, ਸੋਚਣ ਵਾਲੀ ਗੱਲ ਆ। ਪਰ ਜਦੋਂ ਸੋਚਦੇ ਹਾਂ ਫਿਰ ਸਾਡੇ ਦੂਜਾ ਵੀ ਸਵਾਲ ਸਮਝ 'ਚ ਆ ਜਾਂਦਾ ਬਈ ਜਦੋਂ ਕੋਈ ਟ੍ਰੇਨ ਦੀ ਪਟੜੀ ਤੇ ਆਪਦਾ ਸਿਰ ਰੱਖ ਦਿੰਦਾ ਉਹ ਸਿਰ ਨਹੀਂ ਆਪਦਾ ਹੁੰਦਾ, ਜਦੋਂ ਕੋਈ ਨਹਿਰ 'ਚ ਛਾਲ ਮਾਰਦਾ ਉਦੋਂ ਨਹੀਂ ਸਰੀਰ ਆਪਦਾ ਹੁੰਦਾ, ਜਦੋਂ ਬਹੁਤ ਸਾਰੇ ਮਤਲਬ ਅਧਿਆਪਕਾਂ ਤੋਂ ਬਿਨਾਂ ਵੀ ਹੋਰ ਸਾਰੇ ਨੇ ਟੈਂਕੀ ਤੇ ਚੜ੍ਹ ਜਾਂਦੇ ਨੇ ਛਾਲ ਮਾਰਨ ਲਈ ਤਿਆਰ ਹੁੰਦੇ ਨੇ, ਜਾਂ ਆਤਮ ਹੱਤਿਆਵਾਂ ਇੰਨੀਆਂ ਹੁੰਦੀਆਂ ਨੇ ਤੇਲ ਪਾ ਕੇ ਜਾਂ ਹੋਰ ਵੱਖਰੇ ਵੱਖਰੇ ਤਰੀਕੇ ਨਾਲ, ਉਦੋਂ ਵੀ ਸਰੀਰ, ਇਹ ਜਿਹੜੀਆਂ ਚੀਜ਼ਾਂ ਨੇ ਇਹ ਉਹਦਾ ਪਹਿਲਾ ਸਟੈਪ ਆ, ਆਤਮ ਹੱਤਿਆ ਵੱਲ ਨੂੰ ਵੱਧਦੇ ਕਦਮ ਨੇ। ਸੋ ਜਿਵੇਂ ਮਾਨਸਿਕਤਾ ਸਮਝਣੀ ਤਾਂ ਅਧਿਆਪਕਾਂ ਲਈ ਬਹੁਤ ਹੀ ਜ਼ਰੂਰੀ ਆ, ਮਾਨਸਿਕਤਾ ਤਾਂ ਇੱਥੋਂ ਤੱਕ ਪਈ ਆ ਬਈ ਸਾਨੂੰ ਇਹ ਸਮਝਾਇਆ ਜਾਂਦਾ ਸੀ ਕਿਸੇ ਵੇਲੇ, ਮੈਂ ਦੁਬਈ ਗਿਆ ਉੱਥੇ ਦੱਸਿਆ ਗਿਆ ਵੀ ਆਹ ਯਾਰ ਜੇ ਕਿਸੇ ਨੇ ਚੀਕੇ ਦਾ ਉਹ ਆਠਾ ਬਣਾਤਾ ਤਾਂ ਇੱਥੇ ਮਾਨਸਿਕ ਰੋਗੀ ਲੋਕ ਰਹਿੰਦੇ ਨੇ, ਉਹ ਕਹਿੰਦੇ ਕਿਸੇ ਨੇ ਸ਼ਰਾਰਤ ਕਰਤੀ ਹੋ, ਉਹਨੇ ਕਹਿੰਦੇ ਸ਼ਰਾਰਤ ਕਰਨ ਦੀ ਲੋੜ ਕੀ ਪੈਂਦੀ ਹੈ, ਮਤਲਬ ਆਪਦੀ ਮੈਂ ਨੂੰ ਪ੍ਰਗਟਾਉਣ ਲਈ ਕੋਈ ਵਾਲਾਂ ਦਾ ਹੋਰ ਸਟਾਈਲ ਬਣਾ ਲੈਂਦਾ, ਕੋਈ ਕੱਪੜਿਆਂ ਤੇ ਕੋਈ ਟੈਟੂ ਪਾ ਲਿਆ, ਜਾਂ ਫਿਰ ਮੋਟਰਸਾਈਕਲ ਦਾ ਸਲੰਸਰ ਇਹੋ ਜਿਹਾ ਲਾ ਲਿਆ ਵੀ ਸਾਰੇ ਪਿੰਡ 'ਚ ਪਤਾ ਲੱਗੇ ਮੈਂ ਚੱਲਿਆ, ਪਰ ਪਿੰਡ ਨੂੰ ਕੀ ਲੋੜ ਪੈਂਦੀ ਹੈ ਵੀ ਤੁਸੀਂ ਕਿਤੇ ਜਾਂਦੇ ਹੋ ਜਾਂ ਆਉਂਦੇ ਹੋ ਜਾਂ ਮੋਟਰਸਾਈਕਲ ਚਲਾਉਂਦੇ ਹੋ। ਜਦੋਂ ਤੁਸੀਂ ਆਪਾਂ ਪ੍ਰਗਟਾ ਕਿਸੇ ਚੰਗੇ ਕੰਮ ਰਾਹੀਂ ਨਹੀਂ ਕਰ ਸਕਦੇ
ਉਦੋਂ ਫਿਰ ਇਹੋ ਜਿਹੀ ਲੋੜ ਪੈਂਦੀ ਆ। ਜਾਂ ਇੱਕ ਮਨੋਵਿਗਿਆਨੀ ਨੇ ਤਾਂ ਇਹ ਵੀ ਲਿਖਿਆ ਵੀ ਜਦੋਂ ਕੋਈ ਬੰਦਾ ਚੰਗੀ ਗੱਲ ਕਰਕੇ ਪ੍ਰਭਾਵਿਤ ਨਹੀਂ ਕਰ ਸਕਦਾ ਫਿਰ ਉਹਨੇ ਚੀਕ ਮਾਰਨੀ ਪੈਂਦੀ ਆ। ਜਾਂ ਦੂਜੇ ਸ਼ਬਦਾਂ 'ਚ ਇਹ ਆ ਵੀ ਕਈ ਵਾਰੀ ਅਸੀਂ ਲੱਤਾਂ ਮਾਰ ਮਾਰ ਤੋੜਦੇ ਹਾਂ ਦਰਵਾਜ਼ੇ ਨੂੰ, ਜਿਹੜਾ ਚਾਬੀ ਠੀਕ ਚਾਬੀ ਲਾ ਕੇ ਬੜੇ ਹੀ ਆਰਾਮ ਨਾਲ ਖੁੱਲ ਜਾਂਦਾ। ਸੋ ਅਸੀਂ ਬੱਚਿਆਂ ਨੂੰ ਠੀਕ ਚਾਬੀ ਲਾਉਣੀ ਜ਼ਰੂਰ ਦੱਸੀਏ। ਇੱਕ ਇਬਰਾਹਿਮ ਲਿੰਕਨ ਦੀ ਲਿਖੀ ਹੋਈ ਲੈਟਰ ਆ ਜਿਹੜੀ ਉਹਨੇ ਮੁੱਖ ਅਧਿਆਪਕ ਨੂੰ, ਆਪਦੇ ਬੇਟੇ ਦੇ ਮੁੱਖ ਅਧਿਆਪਕ ਨੂੰ ਲਿਖੀ ਸੀ, ਉਹ ਵੀ ਮੇਰੇ ਖਿਆਲ ਕਾਫੀ ਕੰਮ ਦੀ ਚੀਜ਼ ਆ ਅਧਿਆਪਕਾਂ ਲਈ, ਸਿੱਖਣ ਵਾਲੀ ਗੱਲ ਆ। ਉਹ ਕਹਿੰਦਾ ਮੇਰੇ ਬੱਚੇ ਨੂੰ ਇਹ ਜ਼ਰੂਰ ਦੱਸੋ ਵੀ ਦੁਨੀਆਂ 'ਚ ਬਹੁਤ ਸਾਰੇ ਠੱਗ ਹੁੰਦੇ ਨੇ, ਪਰ ਇਹ ਦੱਸਣਾ ਭੁੱਲੋ ਨਾ ਕਿ ਚੰਗਿਆਂ ਦੀ ਵੀ ਘਾਟ ਨਹੀਂ। ਇਹ ਜ਼ਰੂਰ ਦੱਸੋ ਕਿ ਚਮਕ ਦਮਕ ਦੇ ਵਿੱਚ ਬੰਦਾ ਸਫਲ ਹੋ ਜਾਂਦਾ ਕਦੇ ਕਦੇ, ਪਰ ਇਹ ਦੱਸਣਾ ਕਦੇ ਨਾ ਭੁੱਲੋ ਕਿ ਚਮਕ ਦਮਕ ਦੇ ਵਿੱਚ ਸਦਾ ਸਫਲ ਨਹੀਂ ਹੁੰਦਾ, ਤੇ ਚਮਕ ਦਮਕ ਤੋਂ ਬਿਨਾਂ ਸੱਚੀ ਜ਼ਿੰਦਗੀ ਹੈ ਜਿਹੜੀ ਬੇਸ਼ੱਕ ਦੇਰ ਨਾਲ ਸਫਲ ਹੋਵੇ। ਤੇ ਜ਼ਰੂਰ ਦੱਸੋ ਇਹ ਵੀ ਕਿ ਠੱਗੀ ਨਾਲ ਕਮਾਏ ਬਹੁਤ ਸਾਰੇ ਨੋਟਾਂ ਨਾਲੋਂ ਮਿਹਨਤ ਨਾਲ ਕਮਾਏ ਇੱਕ ਸਿੱਕਾ ਕੀਮਤੀ ਹੁੰਦਾ। ਜ਼ਰੂਰ ਦੱਸੋ ਮੇਰੇ ਬੱਚੇ ਨੂੰ ਕਿ ਨਕਲ ਮਾਰ ਕੇ ਪਾਸ ਹੋਣ ਨਾਲੋਂ ਫੇਲ ਹੋਣਾ ਕਿਤੇ ਚੰਗਾ। ਇਹ ਜੇ ਅਹਿਸਾਸ ਇਹੋ ਜਿਹੀਆਂ ਗੱਲਾਂ ਅਸੀਂ ਬੱਚਿਆਂ ਨੂੰ ਕਰਾ ਦਾਂਗੇ, ਅਸੀਂ ਬੱਚਿਆਂ ਦੇ ਵਿੱਚ ਇਹ ਅਹਿਸਾਸ ਭਰ ਦਾਂਗੇ ਇਹਨਾਂ ਗੱਲਾਂ ਦਾ। ਜੇ ਬੱਚਿਆਂ ਨੂੰ ਅਸੀਂ ਆਮ ਤੌਰ 'ਤੇ ਅੱਜ ਅਸੀਂ ਦੇਖਦੇ ਹਾਂ ਸਮਾਜ ਦੇ ਵਿੱਚ ਸਾਰੇ ਬੰਦੇ ਤਾਂ ਨਹੀਂ, ਸ਼ਾਇਦ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਪੜ੍ਹਾਈ ਇਸ ਕਰਕੇ ਕਰਦੇ ਨੇ ਕਿ ਅਸੀਂ ਬਹੁਤੇ ਪੈਸੇ ਕਿਵੇਂ ਕਮਾ ਸਕੀਏ। ਜਿਹੜੇ ਇਸ ਤਰ੍ਹਾਂ ਡਾਕਟਰ ਬਣਨਗੇ, ਇਸ ਤਰ੍ਹਾਂ ਮਾਸਟਰ ਬਣਨਗੇ, ਇਸ ਤਰ੍ਹਾਂ ਇੰਜੀਨੀਅਰ ਬਣਨਗੇ, ਉਹਨਾਂ ਦੀ ਇੰਜੀਨੀਅਰਿੰਗ ਦਾ, ਉਹਨਾਂ ਦੀ ਡਾਕਟਰੀ ਦਾ, ਉਹਨਾਂ ਦਾ ਸਮਾਜ ਨੂੰ ਕੋਈ ਬਹੁਤਾ ਫਾਇਦਾ ਨਹੀਂ ਹੋਣਾ। ਉਹ ਬਹੁਤੇ ਪੈਸੇ ਕਮਾ ਕੇ ਬਹੁਤੀਆਂ ਵੱਡੀਆਂ ਕੋਠੀਆਂ ਘਰ ਬਣਾ ਲੈਣਗੇ, ਪਰ ਸਮਾਜ ਨੂੰ, ਉਹਨਾਂ ਦੇ ਖੁਦ ਦੇ ਬੱਚੇ ਆ ਜਿਹੜੇ, ਉਹ ਵੀ ਅੰਗਹੀਣਿਆਂ ਵਰਗੇ ਪੈਦਾ ਹੋਣਗੇ। ਜਿਹੜਾ ਹੁਣ ਡਾਕਟਰ ਇਸ ਕਰਕੇ ਪੈਸੇ ਕਮਾਉਣ ਲਈ ਡਾਕਟਰ ਬਣਿਆ ਹੋਇਆ, ਉਹ ਕਦੋਂ ਚਾਹੂ ਵੀ ਪਿੰਡ 'ਚ ਬਿਮਾਰੀ ਨਾ ਫੈਲੇ। ਜਿਹੜਾ ਵਕੀਲ ਇਸ ਕਰਕੇ ਬਣਿਆ ਕਿ ਮੈਂ ਬਹੁਤੇ ਪੈਸੇ ਕਮਾਵਾਂ, ਉਹ ਕਦੋਂ ਚਾਹੂਗਾ ਕਿ ਪਿੰਡ ਦੇ ਵਿੱਚ ਸਾਡੇ ਆਲੇ ਦੁਆਲੇ 'ਚ ਲੜਾਈ ਨਾ ਬਹੁਤੀਆਂ ਹੋਣ, ਨਾ ਕੇਸ ਨਾ ਕੋਰਟ ਦੇ ਵਿੱਚ ਜਾਣ। ਸੋ ਜ਼ਰੂਰੀ ਗੱਲ ਇਹ ਆ ਕਿ ਅਸੀਂ ਬੱਚਿਆਂ ਨੂੰ ਇੰਜੀਨੀਅਰ ਬਣਾ ਸਕੀਏ ਨਾ ਬਣਾ ਸਕੀਏ, ਪਰ ਚੰਗੇ ਇਨਸਾਨ ਬਣਾਉਣ ਤੋਂ ਖੁੰਝ ਨਾ ਜਾਈਏ ਕਿਤੇ। ਸੋ ਉਹਦੇ ਲਈ ਸਾਨੂੰ ਖੁਦ ਨੂੰ ਚੰਗੇ ਇਨਸਾਨ ਬਣਨਾ ਪਹਿਲਾਂ ਜ਼ਰੂਰੀ ਆ। ਜੇ ਸਾਡੀ ਸੋਚ ਵਿਗਿਆਨਕ ਨਹੀਂ ਤਾਂ ਜ਼ਰੂਰੀ ਆ ਵੀ ਇਹੋ ਜਿਹੇ ਅਸੀਂ ਕਿਸੇ ਨਾ ਕਿਸੇ ਬਹਿਣ ਦੇ ਵਿੱਚ ਬਹਿ ਜਾਂਗੇ। ਬੇਸ਼ੱਕ ਸਾਨੂੰ ਕਿਸੇ ਗੱਲ ਦੀ ਸਮਝ ਨਾ ਆਵੇ, ਕੋਈ ਘਟਨਾ ਵਾਪਰ ਗਈ, ਕਿਤੇ ਅੱਗ ਲੱਗ ਗਈ, ਉਹ ਅੱਗ ਕਿਵੇਂ ਲੱਗੀ ਆ ਨਾ ਪਤਾ ਲੱਗੇ, ਕੋਈ ਆਦਮੀ ਨੂੰ ਕੱਟਤਾ, ਅੱਧਾ ਅੱਧਾ ਆਦਮੀ ਤੁਰਿਆ ਜਾਂਦਾ, ਬੇਸ਼ੱਕ ਸਮਝ ਨਾ ਆਵੇ, ਪਰ ਜੇ ਸਾਡੀ ਸੋਚ ਵਿਗਿਆਨਕ ਆ ਤਾਂ ਅਸੀਂ ਇਹ ਜ਼ਰੂਰ ਸਮਝ ਲਾਂਗੇ ਵੀ ਸਾਡੀ ਤਾਂ ਨਹੀਂ ਸਮਝ ਆਈ, ਸਾਰੀਆਂ ਦੁਨੀਆਂ 'ਚ ਵੰਦ ਗੱਲਾਂ ਸਮਝ ਆਈ ਨਹੀਂ ਸਕਦੀਆਂ। ਪਰ ਇਹਦੇ ਬਾਵਜੂਦ ਵੀ ਇਹ ਗੈਰ ਵਿਗਿਆਨਕ ਦੁਨੀਆਂ 'ਚ ਕੁਝ ਵੀ ਵਾਪਰਦਾ ਨਹੀਂ। ਦੁਨੀਆਂ 'ਚ ਜੋ ਵੀ ਵਾਪਰਦਾ ਉਹ ਵਿਗਿਆਨਕ ਹੀ ਵਾਪਰਦਾ। ਜਿੰਨੇ ਵੀ ਮਾਨਸਿਕ ਰੋਗ ਨੇ ਉਹਨਾਂ ਦੇ ਕੋਈ ਨਾ ਕੋਈ ਕਾਰਨ ਹੁੰਦੇ ਨੇ, ਉਹਨਾਂ ਦੇ ਡਾਕਟਰ ਹੁੰਦੇ ਨੇ। ਜੇ ਕਈ ਵਾਰੀ ਆ ਖਾਸ ਕਰਕੇ ਔਰਤ ਸਮਾਜ ਦੇ ਵਿੱਚ ਦਬਿਆ ਹੋਇਆ ਕੁਛ ਮੰਨੀ ਜਾਂਦੀ ਆ, ਅੱਜ ਕੱਲ੍ਹ ਤਾਂ ਪੜ੍ਹੀਆਂ ਲਿਖੀਆਂ ਔਰਤਾਂ ਸ਼ਾਇਦ ਇਸ ਤਰ੍ਹਾਂ ਨਹੀਂ ਹਨ, ਉਹਨਾਂ ਦੇ ਵਿੱਚ ਆਤਮ ਪ੍ਰਗਟਾਅ ਕਰਨ ਲਈ ਜਾਂ ਉਹਨਾਂ ਦੇ ਬੋਝ ਵੱਧ ਲਈ ਉਹ ਕਈ ਵਾਰੀ ਖੇਲਣ ਲੱਗ ਜਾਂਦੀਆਂ ਨੇ, ਵਾਲ ਘੁਮਾ ਕੇ ਉਹ ਹੋਰ ਆਵਾਜ਼ ਦੇ ਵਿੱਚ ਬੋਲਣ ਲੱਗ ਜਾਂਦੀਆਂ ਨੇ, ਜਾਂ ਕੱਪੜੇ ਕੱਪੜੇ, ਇਹੋ ਜਿਹੇ ਸੈਂਕੜੇ ਕੇਸ ਅਸੀਂ ਹੱਲ ਕੀਤੇ ਨੇ ਸੈਂਕੜੇ। 1984 ਤੋਂ ਲੈ ਕੇ ਹੁਣ ਤੱਕ ਤਾਂ ਪੰਜਾਬ ਦੇ ਵਿੱਚ ਇਨਾਮ ਰੱਖਿਆ ਹੋਇਆ ਜਿਹੜਾ ਕਿਸੇ ਵੀ ਘਟਨਾ ਨੂੰ ਗੈਰ ਵਿਗਿਆਨਕ ਸਾਬਤ ਕਰਦੇ। ਕੋਈ ਪਾਣੀ ਤੇ ਤੁਰ ਸਕਦਾ, ਕੋਈ ਹਵਾ ਚ ਉੱਡ ਸਕਦਾ, ਕੋਈ ਪੁਨਰ ਜਨਮ ਸਾਬਤ ਕਰ ਸਕਦਾ, ਕੋਈ ਹੱਥ ਦੀਆਂ ਲਕੀਰਾਂ ਦੇਖ ਕੇ ਸਹੀ ਦੱਸ ਸਕਦਾ, ਕੋਈ ਪੱਤਰੀ ਦੇਖ ਕੇ ਬਣਾ ਸਕਦਾ। ਸੋ ਇਸ ਤਰ੍ਹਾਂ ਮਤਲਬ ਜਿੰਨੀਆਂ ਵੀ ਇਸ ਤਰ੍ਹਾਂ ਦੀਆਂ ਆਪਾਂ ਨੂੰ ਲੱਗਦੀਆਂ ਗੈਰ ਵਿਗਿਆਨਕ ਗੱਲਾਂ, ਜੇ ਕੋਈ ਕਰ ਸਕਦਾ, ਜੇ ਤੁਹਾਨੂੰ ਵੀ ਕੋਈ ਜਾਣਦਾ ਤਾਂ ਉਹਦੇ ਲਈ ਤਰਛੀ ਸੈਟੀ ਦਾ ਇਨਾਮ ਰੱਖਿਆ ਹੋਇਆ ਬਕਾਇਦਾ ਤੌਰ ਤੇ, ਆਪਾਂ ਉਹਦੇ ਨਾਲ ਸਮਾਂ ਨਿਸ਼ਚਿਤ ਕਰ ਲਾਂਗੇ, ਸਥਾਨ ਨਿਸ਼ਚਿਤ ਕਰ ਲਾਂਗੇ ਤੇ ਉਹ ਦਿਖਾ ਦੇਵੇ ਆਪਦਾ। ਦੂਜੀ ਗੱਲ ਇਹ ਵੀ ਆ ਵੀ ਜਿਹੜਾ ਤੁਹਾਡਾ ਹੁਣ ਪੱਤਰੀ ਦੇਖ ਕੇ ਜਾਂ ਭਲਾ ਕਰ ਸਕਦਾ ਬੰਦਾ, ਅਸੀਂ ਤਾਂ ਚਾਹਾਂਗੇ 5-7 ਲੱਖ ਰੁਪਈਆ ਸਾਤੋਂ ਜਾਂ ਆਪਾਂ ਇਕੱਠਾ ਕਰਕੇ ਸਾਰੇ ਦੇ ਦਾਂਗੇ, ਮਹਿੰਗਾਈ ਹਟਾ ਦੇਵੇ ਕੋਈ ਜੇ ਹਟਾ ਸਕਦਾ ਤਾਂ। ਇਸ ਤਰ੍ਹਾਂ ਜੇ ਗ੍ਰਹਿਆਂ ਦਾ ਇਲਾਜ ਕੋਈ ਕਰ ਸਕਦਾ, ਮਹਿੰਗਾਈ ਹਟਾ ਦੇਵੇ, ਗੈਸ ਸਿਲੰਡਰ ਮਹਿੰਗਾ ਹੋ ਗਿਆ ਇਹਦਾ ਹੀ ਕੋਈ ਇਲਾਜ ਕਰ ਲਵੇ,
पेट्रोल महंगा हो गया, मतलब महंगाई ते नथ पाल जिहड़ी चीज बीमारियां ने हस्पताल भरे पए ने, इह च किसे दा तां नहीं बुरा, ये कर लो, पर हो नहीं रहा, हो नहीं सकता। करोने का सारी दुनिया च बोलबाल आ रहा हुण भी है, भी जे इस तरह हो सकता जिन्ने भी पत्री देखण वाले जिन्ने भी कोई कोई हवन करके जां अपने जिहड़े भी तरीके नाल तुसीं जिहड़े भी उंज दुनिया दे विच जिन्ने भी धर्म ने हिंदुस्तान के कानून अनुसार तुसीं किसे भी धर्म नूं मन सकदे हो जां नहीं भी मन सकदे, हिंदुस्तान का भारत का संविधान यह कहिंदा। यह मसला नहीं है भी तुसीं धर्म नूं मनो या ना मनो, मसला यह आ भी किसी भी वहम नूं जिहड़ा साबित नहीं हो सकता उहनूं मनना, जां कितें आपां इह जी जगह बना के फौला करके भी मैं तेरे पेपर चों अंग्रेजी चों दबा दूंगा, तेनूं तवीत करके तेनूं अठ बैंड दबा दूंगा, है ते इस तरह का जो कोई कर सकता। ये दुकाना तो बेरोजगारी चो खुल जाए ने कई बार, पर सानू अध्यापकों नूं जरूर सिखाउणा चाहिए साडे बच्चे घट्टो घट्ट इहे जे तां बन जाण, असीं तां बन जाईए। कई बार अध्यापकों दे विच मैं माफ़ी चाहूँगा जे क्योंकि मैं थोनू सारिआं नूं अध्यापक ही संबोधन करूँगा, मेरी शुभ इच्छावां भी यही है भी तुसीं चंगे अध्यापक बनो, बन गए होवोगे शायद। तो कई बार अध्यापक योजे मिलते हैं, एक बार मैं क्योंकि मेरा खेत्र नाटक आ, नाटक की टीम स्कूल की लैके असी दिल्ली गए नैशनल चो फस्ट आया प्ले, जो मेरे नाल एक अध्यापका जा रही सी अपने एरिए सी, तो वह अध्यापका जाती मैनू दस रही है कहिंदी जी बिल्ली के कट्टण नाल कुछ तो नहीं हुंदा तो नहीं रहा, जो कोई पिछे हाक मारदे हुंदे तो बहमी असी तो नहीं मानते, वह गल्लां दस ही रही सी ते मैनू इहोजियां गल्लां दस रही सी जिहड़ियां मैं अक्सर बोलदा, ते वह शायद इस करके बोल रही सी मैनू चंगीआं लगन सुणनी। पर अचानक बाजार दे विच जांदे जांदे एक हलवाई ने वह कचाके मारिया ते बिल्ली साडा राह कट गई बाजार दे विच। मैडम कहिंदी चलो रुक भी जाने, रुकना हुंदा तां नहीं कुछ वैसे है ना, अपना कहिड़ा बहुता टाइम लॉस होना, थोड़ा जिहा रुक जाणा हुंदा भी कुछ नहीं हुंदा, ते वह रुक गई मैं भी रुक गया। रुकण तो बाद फिर शाम को मैं मैडम को पूछा गल, मैं कहा मैडम जिहड़ियां आपां गल्लां बोलदे आ जे अमल दे विच आपां नहीं इन्हां च पूरे है ना, फिर आपां नूं इह बोलण दे नाल बहुत सारे अध्यापक कहिंदे आ वी बच्चे साडे तां किताबां स्कूलां चाहीदा, साडे तां लाइब्रेरी च कोई बच्चा किताब ही नहीं पढ़दा लैंदा ही नहीं। मैं कहा जी तुसीं खुद किताब नाल थोड़ा कोई मोह है, थोड़ा इस तरह कोई लाइब्रेरी नाल जां कोई साहित्यक पुस्तक नाल जिहड़ी थोड़ी सिलेबस नाल रिलेटड ना होवे है कोई, जो थोड़ा नहीं है तुसीं किसे नूं दस के किवें उहदे ते असर कर दोगे। सो इस करके मैं तां जे तुहाडे बहुत सारे सवाल भी होणगे मनां दे विच ते मैं चाहूँगा भी तुसीं बच्चिआं दे मनां च भी इह पैदा करो, वह सवाल कर, ते तुसीं खुद भी जे तुहाडे कोई सवाल नहीं क्योंकि विशा बड़ा लंबा चौड़ा है ते समय की एक सीमा हुंदी आ, जे तुहाडे सवाल ने तां जरूर मैं चाहूँगा कि तुसीं अपने सवाल भी अजे उह करो, ते तुहाडा बहुत बहुत धन्नवाद। बड़े सोहणे शब्दां च तुसीं बड़े सीमित समें दी सीमा च रहिंदे होए बहुत कुछ, मैनूं पता कि जदों तुसीं शुरू करदे हो तां 2 घंटे तो घट समा नहीं लगता तुसीं अपने विचार जदों रखदे हो, पर अज तुसीं कोशिश कीती आ 1/2 घंटे दे विच 1.5 घंटे जी समेटण दी, ते बहुत अच्छा लगा। ते मेरी विद्यार्थियों नूं वी गुजारिश है कि तुसीं बेटा हैंड रेज कर सकते हो, तुसी क्वेश्चन पूछ सकते हो, तुसी चैट दे विच भी लिख सकते हो जिवें तुहानू ठीक लगता, तुसी क्वेश्चन पूछ सकते हो, ते मैं सर दा कॉन्टैक्ट नंबर भी तुहाडे नाल शेयर कर दांगा, क्योंकि जिंदगी दे विच चलदे होए बड़े सारे ऐसे तुसी टीचर बन जा रहे हो ऐसे मोड आ जांदे आ जिथे बंदा सोचदा कि जो नूरपुरी जी ने गल कही आ वो सही आ जां नहीं, तां तुसी जरूर वेरीफाई करनी आ, सानू अच्छा लगेगा। 1-2 मिनट मैं दिना तुहानू विद्यार्थी जिहड़ा भी तुहाडा कोई क्वेश्चन हैगा तुसी चैट दे राहीं जां वैसे पुछ सकदे हो, क्योंकि जरूरी नहीं हुंदा कि जो गल्लां कहीआं तुहाडे ओह सिद्धियां डायरैक्ट मन च लग जाण ते तुसी विश्वास कर लो, तुसी बेटा उहनां नूं पुछो, तुसी अपनी तर्क नाल पुछो कि जो तुसी गल्लां कहीआं की उहनां ओह की सच आ कि जां किवें आ, हैना। कई बार अपने मन च हुंदा कि नहीं इहनां ने कहतीआं, तुसी उहनूं प्रूफ सर तुहानूं डेमोंस्ट्रेट भी करके दिखा सकदे ने, काफ़ी सारीआं गल्लां जिहड़े जादू टूणे जिहड़े बाबे करदे ने अक्सर ही सर डेमोंस्ट्रेट करते होंगे ने, ते जो थोड़े मन च लग रहा तो 1-2 मिनट तुहानू दे रहे हैं, तुसी अपने क्वेश्चन पूछो काइंडली। जी सर थैंक यू, तुसी अपने बड़मुले विचार साडे नाल रखे, मैं तुहाडा कॉन्टैक्ट नंबर विद्यार्थियों नाल कर दियांगा।
ਤੁਹਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੁੜਨਗੇ ਜਿੱਥੇ ਕਿਤੇ ਵੀ ਮੈਂ ਵਿਦਿਆਰਥੀ ਨਹੀਂ ਕਹੂੰਗਾ ਜਿੱਥੇ ਕਿਤੇ ਵੀ ਸਾਡੇ ਆਉਣ ਵਾਲੇ ਟੀਚਰਸ ਨੂੰ ਇੱਕ ਗੱਲ ਲੱਗਦੀ ਆ ਕਿ ਕੋਈ ਇਸ ਤਰ੍ਹਾਂ ਦੇ ਵਹਿਮ ਭਰਮ ਹੋ ਰਹੇ ਨੇ ਤੇ ਉਹਦਾ ਕੋਈ ਹੱਲ ਹੋਣਾ ਚਾਹੀਦਾ ਤੇ ਨੂਰਪੁਰੀ ਸਾਹਿਬ ਸਾਡੇ ਮਤਲਬ ਤਰਕਸ਼ੀਲ ਸੁਸਾਇਟੀ ਦੇ ਸਿਰ ਕੱਢਵੇਂ ਮੈਂਬਰ ਵੀ ਨੇ ਔਰ ਇਹ ਦੱਸਦੇ ਹੁੰਦੇ ਆ ਕਿ ਇਹਨਾਂ ਨੇ ਅਜੇ ਤੱਕ ਜਿਹੜੇ ਪ੍ਰਾਈਜ਼ ਵੀ ਰੱਖੇ ਹੋਏ ਨੇ ਜੇ ਕੋਈ ਕੋਈ ਸਿੱਧ ਕਰ ਦਿੰਦਾ ਹੈਗਾ 5 ਲੱਖ ਦਾ ਇਨਾਮ ਵੀ ਰੱਖਿਆ ਹੋਇਆ 10 ਲੱਖ ਜੀ 10 ਲੱਖ ਅੱਛਾ ਜੀ 10 ਲੱਖ ਹਾਂ ਤੇ ਵੈਸੇ ਵੱਖਰੀਆਂ ਵੱਖਰੀਆਂ ਸਟੇਟਾਂ ਦੇ ਵਿੱਚ 10-10 ਲੱਖ ਰੱਖਿਆ ਜਿੰਨੀਆਂ ਸਟੇਟਾਂ ਨੇ 10 ਨਾਲ ਗੁਣਾ ਕਰ ਲਓ ਇੰਨੇ ਬਣ ਜਾਂਦੇ ਆ ਜੀ ਹੁਣ ਤਾਂ ਸਾਰੀਆਂ ਸਟੇਟਾਂ ਜੀ ਰੱਖਿਆ ਹੋਇਆ ਹੈ ਜੀ ਹਾਂਜੀ ਜੀ ਜੀ ਅਧਿਆਪਕ ਬਣ ਕੇ ਸਕੂਲਾਂ ਦੇ ਵਿੱਚ ਜਾਣਾ ਤਾਂ ਬਹੁਤ ਸਾਰੇ ਬੱਚੇ ਅਜਿਹੇ ਮਿਲ ਜਾਂਦੇ ਆ ਜਿਹਨਾਂ ਨੂੰ ਕਿਉਂਕਿ ਅੱਜ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਅਧਿਆਪਕਾਂ ਨਾਲ ਗੱਲ ਕਰੀਏ ਤਾਂ ਅਕਸਰ ਹੀ ਉਹ ਕਹਿੰਦੇ ਨੇ ਕਿ ਅੱਜ ਕੱਲ੍ਹ ਮਾਨਸਿਕ ਪਰੇਸ਼ਾਨੀਆਂ ਬੱਚਿਆਂ ਨੂੰ ਬਹੁਤ ਵੱਧ ਰਹੀਆਂ ਨੇ ਸਕੂਲਾਂ ਦੇ ਵਿੱਚ ਇੱਕ ਤਾਂ ਥੋੜਾ ਇਹ ਕਰੋਨਾ ਦੀ ਵਜ੍ਹਾ ਕਰਕੇ ਜਾਂ ਉਸ ਤੋਂ ਪਹਿਲਾਂ ਵੀ ਬੱਚੇ ਬਹੁਤ ਸਾਰੇ ਸਟ੍ਰੈਸ ਦੇ ਵਿੱਚ ਨੇ ਬਹੁਤ ਸਾਰੇ ਮਾਨਸਿਕ ਪਰੇਸ਼ਾਨੀਆਂ ਦੇ ਵਿੱਚ ਨੇ ਤੇ ਜਿੱਥੇ ਵੀ ਕਿਤੇ ਵਿਦਿਆਰਥੀ ਅਧਿਆਪਕੋ ਤੁਹਾਨੂੰ ਇਹ ਗੱਲ ਲੱਗਦੀ ਆ ਕਿ ਕਿਤੇ ਕੋਈ ਕੋਈ ਅੰਧ ਵਿਸ਼ਵਾਸ ਨਾਲ ਕੋਈ ਜੁੜੀ ਹੋਈ ਗੱਲ ਆ ਤੇ ਤੁਹਾਡਾ ਤਰਕ ਉਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ ਤਾਂ ਤੁਸੀਂ ਸ਼ਮਸ਼ੇਰ ਸਿੰਘ ਜੀ ਨੂਰਪੁਰੀ ਦਾ ਤੁਸੀਂ ਕੰਟੈਕਟ ਨੰਬਰ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰ ਦੇਣਾ ਤੁਸੀਂ ਉਹਨਾਂ ਨੂੰ ਜ਼ਰੂਰ ਕੰਟੈਕਟ ਕਰ ਲੈਣਾ ਸਰ ਮੈਂ ਆਪਣੇ GHG ਖਾਲਸਾ ਕਾਲਜ ਆਫ ਐਜੂਕੇਸ਼ਨ ਗੁਰਸਿੱਖ ਸੁਧਾਰ ਦੀ ਸਮੁੱਚੀ ਟੀਮ ਅਲੂਮਨੀ ਐਸੋਸੀਏਸ਼ਨ GHG ਖਾਲਸਾ ਕਾਲਜ ਆਫ ਐਜੂਕੇਸ਼ਨ ਦੀ ਸਮੁੱਚੀ ਟੀਮ ਵੱਲੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਜ਼ਿੰਦਗੀ ਦੀਆਂ ਸੱਚਾਈਆਂ ਨੂੰ ਇੰਨੇ ਸੋਹਣੇ ਢੰਗ ਨਾਲ ਉਦਾਹਰਣਾਂ ਦੇ ਦੇ ਕੇ ਬੜੇ ਲਿਮਿਟਡ ਜੇ ਟਾਈਮ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਜੇ ਇੱਕ ਅਧਿਆਪਕ ਆਪ ਕਲਾਸ ਦੇ ਵਿੱਚ ਭਾਂਤ ਭਾਂਤ ਦੇ ਨਗ ਪਾ ਕੇ ਜਾਊਗਾ ਤਾਂ ਉਹ ਵਿਦਿਆਰਥੀਆਂ ਨੂੰ ਕਿੱਥੋਂ ਕਹਿ ਸਕਦਾ ਕਿ ਤੁਸੀਂ ਨਗ ਨਾ ਪਾਓ ਤੁਸੀਂ ਕੜੇ ਨਾ ਪਾਓ ਤੁਸੀਂ ਆਹ ਨਾ ਪਾਓ ਹਨਾ ਤਾਂ ਇੱਕ ਅਧਿਆਪਕ ਨੂੰ ਵੀ ਅਧਿਆਪਕ ਦੀ ਦਿੱਖ ਦੇਣੀ ਚਾਹੀਦੀ ਆ ਤੇ ਬਹੁਤ ਸੋਹਣੇ ਢੰਗ ਨਾਲ ਤੁਸੀਂ ਸੱਚਾਈਆਂ ਨੂੰ ਸਮਝਾਇਆ ਬਹੁਤ ਸਾਰੀਆਂ ਉਦਾਹਰਨਾਂ ਵੀ ਦਿੱਤੀਆਂ ਛੋਟਾ ਅੰਧ ਵਿਸ਼ਵਾਸ ਜੇ ਉੱਥੇ ਹੀ ਖਤਮ ਹੋ ਜਾਵੇ ਤਾਂ ਅੱਛਾ ਹੁੰਦਾ ਤੇ ਜੇ ਉਹ ਵੱਧਦਾ ਰਹੇ ਤਾਂ ਤੁਸੀਂ ਦੱਸਿਆ ਸੀ ਜਿੱਦਾਂ ਕਿ ਉਹ ਇੱਕ ਵੱਡਾ ਤੂਫਾਨ ਦਾ ਰੂਪ ਲੈ ਲੈਂਦਾ ਚਾਹੇ ਉਹ ਗੁੱਤਾਂ ਕੱਟਣ ਦੀ ਗੱਲ ਹੋਵੇ ਚਾਹੇ ਬਿੱਲੀ ਦੇ ਰਸਤਾ ਕੱਟਣ ਦੀ ਗੱਲ ਹੋਵੇ ਚਾਹੇ ਟੂਣੇ ਟਾਮਣਾ ਦੀ ਗੱਲ ਹੋਵੇ ਚਾਹੇ ਉਹ ਮਾਨਸਿਕ ਰੋਗਾਂ ਦੀ ਗੱਲ ਹੋਵੇ ਤੇ ਹਜ਼ਾਰਾਂ ਮਣ ਦੁੱਧ ਡੋਲ ਜਾਂਦਾ ਜੀ ਗਟਰਾਂ ਚ ਤੁਸੀਂ ਜਾਂਦਾ ਦੇਖਿਆ ਹਜ਼ਾਰਾਂ ਮਣ ਦੁੱਧ ਜੀ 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 ਜਿਹੜੀ ਤੁਸੀਂ ਗੱਲ ਕਹੀ ਕਿ ਆਪਾਂ ਚੰਗੇ ਇਨਸਾਨ ਬਣਾਉਣਾ ਨਾ ਭੁੱਲੀਏ ਚੰਗੇ ਇਨਸਾਨ ਬਣਾਉਣਾ ਨਾ ਖੁੰਝੀਏ ਆਪਾਂ ਆਪਣੇ ਵਿਦਿਆਰਥੀਆਂ ਨੂੰ ਜਿਹੜੇ ਕਿ ਬਿਲਕੁਲ ਸਫੇਦ ਕੋਰੇ ਕਾਗਜ਼ ਦੀ ਤਰ੍ਹਾਂ ਹੁੰਦੇ ਨੇ ਉਹਨਾਂ ਨੂੰ ਆਪਾਂ ਇੱਕ ਚੰਗੇ ਇਨਸਾਨ ਬਣਾਈਏ ਲਿੰਕਨ ਦੀ ਜਿਹੜੀ ਤੁਸੀਂ ਗੱਲ ਕੀਤੀ ਸੀ ਕਿ ਉਹਨੇ ਆਪਣੇ ਪੁੱਤਰ ਨੂੰ ਕੀ ਸਿਖਾਇਆ ਸੀ ਕੀ ਬਣਾਉਣਾ ਚਾਹਿਆ ਸੀਗਾ ਕਿ ਚਾਹੇ ਮਾੜੇ ਇਨਸਾਨ ਵੀ ਨੇ ਪਰ ਚੰਗੇ ਵੀ ਹੈਗੇ ਨੇ ਇਸ ਤਰ੍ਹਾਂ ਦਾ ਇਹ ਪੂਰੀ ਦੀ ਪੂਰੀ ਜਿਹੜੀ ਸਰ ਰਾਈਟਿੰਗ ਉਹਦੀ ਆਪਣੇ ਕਾਲਜ ਦੇ ਵਿੱਚ ਵੀ ਲੱਗੀ ਹੋਈ ਆ ਮੈਂ ਵਿਦਿਆਰਥੀਆਂ ਨੂੰ ਕਹੂੰਗਾ ਕਿ ਇੱਕ ਵਾਰ ਜ਼ਰੂਰ ਉਹ ਆਪਣੇ ਅਸੈਂਬਲੀ ਹਾਲ ਦੇ ਸਾਹਮਣੇ ਲੱਗੀ ਹੋਈ ਜ਼ਰੂਰ ਉਹਨੂੰ ਪੜ੍ਹਨ ਤੇ ਜੋ ਮੇਨ ਟਾਰਗੇਟ ਸੀ ਅੱਜ ਦਾ ਜਿਹੜਾ ਮੈਂ ਤੁਹਾਨੂੰ ਰੂਬਰੂ ਕਰਾਇਆ ਇਹਨਾਂ ਵਿਦਿਆਰਥੀਆਂ ਨਾਲ ਉਹ ਇਹੀ ਸੀ ਕਿ ਅਧਿਆਪਕਾਂ ਦੇ ਮਨ ਦੇ ਵਿੱਚ ਖੁਦ ਤਰਕ ਪੈਦਾ ਹੋਣਾ ਚਾਹੀਦਾ ਇਹ ਨਹੀਂ ਕਿ ਇੱਕ ਦੂਜੇ ਨੂੰ ਦੇਖੋ ਦੇਖੀਏ ਮੰਨ ਲੈਣ ਕਿ ਹਾਂ ਫਲਾਨੇ ਥਾਂ ਤੇ ਭੂਤ ਆਉਂਦੇ ਨੇ ਭੂਤ ਰਹਿੰਦੇ ਨੇ ਫਲਾਨੇ ਥਾਂ ਤੇ ਆਹ ਚੀਜ਼ ਹੁੰਦੀ ਆ ਬਿੱਲੀ ਦਾ ਰਸਤਾ ਕੱਟਣਾ ਮਾੜਾ ਹੁੰਦਾ ਮੈਨੂੰ ਯਾਦ ਆ ਤੁਸੀਂ ਮੈਂ 2-3 ਸਾਲ ਪਹਿਲਾਂ ਤੁਹਾਡੇ ਨਾਲ ਇਸ ਵਿਸ਼ੇ ਤੇ ਕਾਫੀ ਲੰਬੀ ਚੌੜੀ ਗੱਲ ਹੋਈ ਸੀ ਕਿ ਅੱਗੇ ਪੁਰਾਣੇ ਸਮੇਂ ਚ ਬਿੱਲੀ ਕਿੱਥੇ ਲੰਘਦੀ ਸੀਗੀ ਜਿੱਥੇ ਕਿਤੇ ਕੋਈ ਮ੍ਰਿਤਕ ਦੇਹ ਹੁੰਦੀ ਸੀ ਉਹਦੇ ਨੇੜੇ ਤੇੜੇ ਬਿੱਲੀ ਲੰਘਦੀ ਸੀ ਤਾਂ ਇਸੇ ਤਰ੍ਹਾਂ ਹੀ ਜਿਵੇਂ ਤੁਸੀਂ ਦੱਸਿਆ ਸੀਗਾ ਕਿ ਜਿਹੜਾ ਝਾੜੂ ਹੈਗਾ ਚੌਂਕ ਦੇ ਵਿੱਚ ਰੱਖਿਆ ਜਾਂਦਾ ਉਹ ਇਸ ਚੀਜ਼ ਦੀ ਨਿਸ਼ਾਨੀ ਹੁੰਦੀ ਆ ਵੀ ਇੱਥੇ ਨੇੜੇ ਤੇੜੇ ਕਿਸੇ ਦੀ ਡੈਥ ਹੋਈ ਆ ਤੇ ਜਿੱਧਰ ਨੂੰ ਰਾਹਗੀਰ ਜਾਣਗੇ ਉਹ ਜਾ ਕੇ ਦੱਸਣਗੇ ਕਿ ਇੱਥੇ ਨੇੜੇ ਤੇੜੇ ਕੋਈ ਪ੍ਰੋਬਲਮ ਹੈ ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਚ ਰੱਖਦੇ ਹੋਏ ਮੈਂ ਫਿਰ ਵਿਦਿਆਰਥੀਆਂ ਨੂੰ ਵੀ ਗੁਜ਼ਾਰਿਸ਼ ਕਰੂੰ ਕਿ ਕਿਸੇ ਕਿਸਮ ਦਾ ਜੇ ਉਹਨਾਂ ਦੇ ਮਨ ਚ ਕੋਈ ਖਿਆਲ ਆਉਂਦਾ ਕੋਈ ਵਹਿਮ ਭਰਮ ਦੀ ਗੱਲ ਆਉਂਦੀ ਆ ਤੇ ਜ਼ਰੂਰ ਉਹ ਮੈਨੂੰ ਕੰਟੈਕਟ ਕਰ ਲੈਣ ਜਾਂ ਫਿਰ ਉਹ ਡਾਇਰੈਕਟ ਤੁਹਾਡੇ ਨਾਲ ਵੀ ਕੰਟੈਕਟ ਕਰ ਸਕਦੇ ਨੇ ਸੋ ਇੰਨਾ ਕੁਛ ਕਹਿੰਦੇ ਹੋਏ ਸਰ ਧੰਨਵਾਦ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ